ਇਹ ਮਿਰਚ ਜਿਹੜੀ ਹੈ ਨਾ, ਇਹ ਮਿਰਚ ਜਿਹੜੀ ਆ, ਇਹ ਮਰੋਜ਼ ਨੇ ਖਾਣੀ ਹੈ ਅਤੇ ਇਹਨੂੰ ਮੈਂ ਪੂਰੀ ਸਿਟੀ ਦੇ ਵਿੱਚ ਜਿਹੜਾ ਅੱਛਾ ਜੂਸ ਆ ਨਾ ਉਹ ਪਿਲਾਉਣਾ ਵਾ, ਅਤੇ ਚੈਲੰਜ ਹੁਣ ਸਟਾਰਟ ਹੋਣ ਲੱਗਾ ਵਾ। ਚੱਲ ਵੀ ਅਸਲਾਮ ਵਾਲੇਕੁਮ ਜੀ, ਨਵੇਂ ਦਿਨ ਤੋਂ ਆਗਾਜ਼ ਕਰ ਰਿਹਾ। ਰਾਤੀ ਤੁਹਾਨੂੰ ਪਤਾ ਕਿ ਕਾਫੀ ਲੇਟ ਹੋ ਗਏ ਸੀ, ਮੋਬਾਈਲ ਲੈਣਾ ਸੀ, ਕਚਹਿਰੀ ਬਾਜ਼ਾਰ ਮੋਬਾਈਲ ਲੈਣ ਜਾਵੇ ਬੰਦਾ, ਤੁਹਾਨੂੰ ਪਤਾ ਕਿ ਉਹ ਕਮਾਨ 'ਚ ਵੜਿਆ ਬੰਦਾ ਉਹਨੂੰ ਗੰਨਾ ਨਹੀਂ ਪਸੰਦ ਆਉਂਦਾ, ਇੱਦਾਂ ਹੀ ਕਚਹਿਰੀ ਬਾਜ਼ਾਰ ਦਾ ਹਿਸਾਬ ਆ। ਲੱਖਾਂ ਮੋਬਾਈਲ ਉੱਤੇ ਪਏ ਹੁੰਦੇ ਨੇ, ਤੁਹਾਨੂੰ ਸਮਝ ਨਹੀਂ ਆਉਂਦੀ ਕਿ ਕਿਹੜਾ ਲਵੇ ਬੰਦਾ ਅਤੇ ਕਿਹੜਾ ਛੱਡ ਦੇ। ਇਸ ਲਈ ਕੱਲ੍ਹ ਦੋ ਮੋਬਾਈਲ ਲੈ ਕੇ ਆਏ ਸੀ, 12 ਪ੍ਰੋ ਮੈਕਸ ਆਈਫੋਨ, ਉਹਦੇ ਵਿੱਚੋਂ ਇਹ ਫੋਨ ਥੋੜ੍ਹੀ ਪ੍ਰੋਬਲਮ ਕਰ ਰਿਹਾ। ਮੈਂ ਪਿਛਲੀ ਵੀਡੀਓ ਸਾਰਿਆਂ ਤੁਹਾਨੂੰ ਕਹਿ ਚੁੱਕਿਆ ਕਿ ਤੁਸੀਂ ਕੋਈ ਵੀ ਫੋਨ ਲੈਣਾ, ਟਰੱਸਟ ਨਹੀਂ ਕਰਨਾ ਮੋਬਾਈਲ ਮਾਰਕੀਟ 'ਤੇ ਜਾਂ ਕਿਸੇ ਬੰਦੇ 'ਤੇ ਟਰੱਸਟ ਨਹੀਂ ਕਰਨਾ, ਤੁਸੀਂ ਅੱਖ ਝਪਕਣੀ ਆ, ਤੁਹਾਡੇ ਨਾਲ ਫਰਾਡ ਹੋ ਜਾਣਾ। ਕੋਸ਼ਿਸ਼ ਕਰੋ ਕਿਸੇ ਜਾਣਨ ਵਾਲੇ ਬੰਦੇ ਕੋਲ ਤੋਂ ਹਰਗਿਜ਼ ਨਾ ਲਓ। ਬਾਕੀ ਇੱਥੇ ਪੇਡ ਫੋਨ ਜਿਹੜੇ ਹੁੰਦੇ ਨੇ ਨਾ, ਖੁੱਲ੍ਹੇ ਖੱਲੇ ਜਿਹੜੇ ਹੁੰਦੇ ਨੇ, ਉਹ ਵੀ ਸੇਲ ਕਰਦੇ ਨੇ, ਨੋਨ PTA ਕਰਕੇ ਉਹਨੂੰ ਸੇਲ ਕਰ ਰਹੇ ਹੁੰਦੇ ਨੇ। ਦੇਖੋ 2-2.5-3 ਲੱਖ ਰੁਪਏ ਤੱਕ ਤੁਸੀਂ, ਤੁਹਾਡਾ ਬਜਟ ਹੁੰਦਾ ਹੈ ਇਹ ਬੜੇ ਫੋਨ ਲੈਣ ਦੇ ਵਿੱਚ, ਕਿਸੇ 'ਤੇ ਟਰੱਸਟ ਨਾ ਕਰੋ। ਬਾਕੀ ਇਸ ਫੋਨ 'ਚ ਥੋੜ੍ਹੀ ਪ੍ਰੋਬਲਮ ਆ ਰਹੀ ਹੈ ਅਤੇ ਚੈੱਕ ਵੀ ਮੈਂ ਕਰ ਰਿਹਾ ਮੋਰ ਦੈਨ, ਅਗਰ ਜ਼ਿਆਦਾ ਪ੍ਰੋਬਲਮ ਆਈ ਤੁਹਾਨੂੰ ਵਾਪਸ ਕਰ ਦੇਵਾਂਗੇ। ਦੇਖੋ ਹੁਣ ਕੀ ਕਰਦੇ ਨੇ, ਉਹ ਵੀ ਤੁਹਾਨੂੰ ਦੱਸਾਂਗੇ, ਵਾਪਸ 'ਤੇ ਕਟੌਤੀ ਕਰਨਗੇ ਜਾਂ ਇੱਦਾਂ ਹੀ ਵਾਪਸ ਕਰ ਲੈਣਗੇ। ਇਹ ਸਾਡੇ ਮੁਸਲਮਾਨ ਭਰਾ ਉੱਥੇ ਬੈਠੇ ਹੋਏ ਨੇ ਜਿਹੜੇ ਮੁਸਲਮਾਨਾਂ ਦੇ ਨਾਲ ਹੀ ਧੋਖੇ ਕਰ ਰਹੇ ਨੇ, ਫਿਰ ਕਹਿੰਦੇ ਸਾਡੇ ਮੁਲਕ 'ਤੇ ਅਜ਼ਾਬ ਕਿਉਂ। ਆਹੀ ਵਜ੍ਹਾ ਕਿ ਕਸਮਾਂ ਕੁਰਾਨ ਚੁੱਕੀ ਜਾ ਰਹੇ ਨੇ, ਲੋਕਾਂ ਨਾਲ ਫਰਾਡ ਕਰੀ ਜਾ ਰਹੇ ਨੇ। ਕੋਸ਼ਿਸ਼ ਕਰੋ ਕਿ ਜਾਣਨ ਵਾਲੇ ਬੰਦੇ ਕਿਸੇ ਕੋਲ ਨਾ ਲਓ। ਮੈਂ ਇੱਕ ਜਾਣਨ ਵਾਲੇ ਬੰਦੇ ਕੋਲ ਲਿਆ ਸੀ, ਆਹ ਅਨਨੋਨ ਬੰਦੇ ਕੋਲ ਲਿਆ ਮੈਂ, ਇਹ ਠੀਕ ਹੈ ਮੋਬਾਈਲ, ਇਹਦੇ ਵਿੱਚ ਥੋੜ੍ਹੀ ਪ੍ਰੋਬਲਮ ਆ ਰਹੀ। ਬਾਕੀ ਫੋਨ 'ਚ ਜੋ ਵੀ ਪ੍ਰੋਬਲਮ ਹੋਈ ਦੁਕਾਨਦਾਰ ਮੰਨੇਗਾ ਜਾਂ ਇਹਦੇ ਵਿੱਚੋਂ ਪੈਸੇ ਕੱਟੇਗਾ, ਫਿਰ ਵੀ ਤੁਹਾਨੂੰ ਦੱਸਾਂਗੇ। ਲੇਕਿਨ ਟਰੱਸਟ ਨਾ ਕਰਿਓ ਕਿਸੇ 'ਤੇ ਵੀ, ਬਾਰ ਬਾਰ ਵੀਡੀਓ 'ਚ ਕਹਿ ਰਿਹਾ, ਕਿਉਂਕਿ ਮੈਂ ਮੰਥ ਦੇ ਵਿੱਚ 1-2 ਫੋਨ ਤਕਰੀਬਨ ਦੋਸਤਾਂ ਨੂੰ ਲੈ ਕੇ ਦਿੰਦਾ ਰਹਿੰਦਾ। ਇਹ ਤਾਂ ਮੈਂ ਆਪਣੇ ਵਾਸਤੇ ਫੋਨ ਲਿਆ ਸੀ, ਇੱਕ ਭਾਈ ਵਾਸਤੇ, ਕਿਉਂਕਿ ਮੈਨੂੰ ਥੋੜ੍ਹਾ ਬਹੁਤ ਪਤਾ ਵਾ ਅਤੇ ਮੈਨੂੰ ਦੋਸਤ ਨਾਲ ਲੈ ਜਾਂਦੇ ਇਸੇ ਵਜ੍ਹਾ ਤੋਂ ਕਿ ਯਾਰ ਚਲ ਆਹ ਫੋਨ ਲੈਣਾ, ਤੈਨੂੰ ਥੋੜ੍ਹਾ ਜ਼ਿਆਦਾ ਪਤਾ, ਇੰਨਾ ਜ਼ਿਆਦਾ ਵੀ ਨਹੀਂ ਪਤਾ, ਥੋੜ੍ਹਾ ਬਹੁਤ ਪਤਾ ਵਾ ਜਿੰਨਾ ਪਤਾ ਹੁੰਦਾ ਵਾ। ਅਤੇ ਹਫ਼ ਤੱਕ ਫੋਨ ਤੁਸੀਂ ਚਲਾਓ, ਤੁਹਾਨੂੰ ਪਤਾ ਖੁਦ ਹੀ ਚੱਲ ਜਾਂਦਾ ਕਿ ਫੋਨ 'ਚ ਕਿੰਨੀ ਕੁ ਜਾਨ ਹੈਗੀ, ਕੋਈ ਖਰਾਬ ਵਗੈਰਾ ਤਾਂ ਨਹੀਂ, ਇਹ ਤਾਂ ਅਨਨੋਨ ਬੰਦੇ ਨੂੰ ਪਤਾ ਚੱਲ ਜਾਂਦਾ। 1 hour later ਮੇਰੇ ਬਹੁਤ ਹੀ ਕਾਬਲੇ ਉਸਤਾਦ ਦੇ ਮੋਹਤਰਮ ਅਤੇ ਮੇਰੇ ਦੋਸਤ ਵੀ ਨੇ, ਮੈਨੂੰ ਮਿਲਣ ਆਏ ਨੇ, ਤੁਹਾਨੂੰ ਵੀ ਜ਼ਿਆਰਤ ਕਰਾਉਂਦੇ ਹਾਂ। ਉਸਤਾਦ ਜੀ ਕੀ ਹਾਲ? ਅੱਲਾ ਦਾ ਸ਼ੁਕਰ। ਉਸਤਾਦ ਜੀ ਨਾਲ ਜ਼ਰਾ ਡੀਪਲੀ ਗੱਲਬਾਤ ਹੋਣ ਲੱਗੀ ਆ, ਜੇ ਮੈਨੂੰ ਸਮਝ ਆਉਂਦੀ ਹੈ ਫਿਰ ਮੈਂ ਤੁਹਾਨੂੰ ਵੀ ਸਮਝਾ ਦਊਂ। ਦੀ ਨੈਕਸਟ ਡੇ ਭਾਈ ਇੱਕ ਕਾਰ ਲੈਣ ਆਏ ਹਾਂ, ਨਾਲ ਜਾਫਰਾਨ ਆ, ਨਾਲ ਸਾਡਾ ਉਸਤਾਦ ਆ, ਨਾਲ ਉਸਾਮਾ। ਪਹਿਲੀ ਫੁਰਸਤ ਮੇ ਨਿਕਲ। ਉਸਾਮਾ ਗਾਜ਼ੀ ਨਹੀਂ, ਉਸਾਮਾ ਕ੍ਰਿਕਟਰ। ਕਾਰ ਅਗਰ ਅੱਛੀ ਲੱਗੀ ਤਾਂ ਤੁਹਾਨੂੰ ਵੀ ਦਿਖਾਉਂਦੇ, ਪਸੰਦ ਆ ਗਈ ਫਿਰ ਲੱਗਦਾ ਅਸੀਂ ਲੈ ਲਵਾਂਗੇ। ਚਲੋ ਹੁਣ ਕਾਰ ਵੇਖਣ ਦਾ ਟਾਈਮ ਆ ਗਿਆ, ਬੜੀ ਦੂਰ ਆਏ ਹੋਏ। ਗੱਡੀ ਦੀ ਟਰਾਈ ਲੈ ਕੇ ਆਏ ਆ, ਗੱਡੀ ਮੈਨੂੰ ਤਾਂ ਪਸੰਦ ਆਈ ਆ, ਜਾਫਰਾਨ ਨੂੰ ਵੀ ਤਕਰੀਬਨ ਪਸੰਦ ਆ ਗਈ ਆ, ਉਹਨਾਂ ਦੇ ਸਾਡੇ ਚੌਧਰੀ ਸਾਹਿਬ ਆ, ਉਹਨਾਂ ਨੂੰ ਪਸੰਦ ਆ ਗਈ ਤੇ ਫਿਰ ਇਨਸ਼ਾਅੱਲਾ ਅੱਜ ਡੀਲ ਫਾਈਨਲ ਕਰ ਦਾਂਗੇ ਉਸ ਗੱਡੀ ਦੀ। ਗੱਡੀ ਭਾਈ ਫਾਈਨਲੀ ਚੈੱਕ ਹੋ ਰਹੀ ਆ, ਚੈੱਕ ਕਰ ਰਹੇ ਨੇ ਭਾਈ। ਸਾਡਾ ਬਜਟ ਵੀ ਇੰਨਾ ਕੀ ਆ, ਗੱਡੀ ਵੀ ਅੱਛੀ ਆ, ਅਗਰ ਡੀਲ ਹੋ ਗਈ ਮੈਨੂੰ ਤਾਂ ਪਸੰਦ ਆ। ਹੁਣ ਰੇਟ 'ਤੇ ਡਿਪੈਂਡ ਕਰਦਾ ਕਿ ਰੇਟ ਭਾਈ ਕਿੰਨਾ ਕੁ ਮੰਗਦੇ, ਰੇਟ ਅਗਰ ਮੁਨਾਸਿਬ ਹੋਇਆ ਤਾਂ ਫਿਰ ਇਹ ਲੈ ਲੈਣੀ ਗੱਡੀ। ਗੱਡੀ ਫਾਈਨਲੀ ਮਰਹਲੇ ਦੇ ਵਿੱਚ ਪਹੁੰਚ ਚੁੱਕੀ ਆ, ਟੈਸਟ ਡਰਾਈਵ ਹੋ ਰਹੀ ਆ ਆਖਰੀ, ਉਸ ਤੋਂ ਬਾਅਦ ਫਿਰ ਉਹ ਜਿਹੜੇ ਭਾਈ ਬੈਠੇ ਨੇ ਉਹਨਾਂ ਨਾਲ ਗੱਲ ਹੋਏਗੀ। ਹਾਂ ਠੀਕ ਆ, ਭਾਈ ਕਾਰ ਚੈੱਕ ਕਰਕੇ ਹਟੇ ਹਾਂ, ਕਾਰ ਵਾਲੇ ਨੇ ਬੜਾ ਖਪਾਇਆ, ਕਾਰ ਦੀਆਂ ਸਪੀਟਾਂ ਮਾਰ ਕੇ ਵੀ ਚੈੱਕ ਕੀਤੀਆਂ, ਲੇਕਿਨ ਫਾਈਨਲ ਇਹ ਹੋਇਆ ਕਿ ਕਾਰ ਦਾ ਰੇਟ ਜ਼ਿਆਦਾ ਸੀ, ਅਸੀਂ ਕਾਰ ਨਹੀਂ ਲਈ। ਕੈਸਾ ਲਗਾ ਮੇਰਾ ਮਜ਼ਾਕ? ਚਾਰ ਟਾਈਮ ਉਹ ਪਿੱਛੇ ਵੀ ਚਾਰ ਟਾਈਮ ਚੱਲ ਰਿਹਾ, ਸਾਰੇ ਥੱਕ ਗਏ ਨੇ। ਕੰਡੀਸ਼ਨ ਵਾਈਜ਼ ਕਾਰ ਬਹੁਤ ਅੱਛੀ ਸੀ, ਇੰਜਣ ਲੋ ਫਿੱਟ ਕੱਢੀ ਸੀ, ਲੇਕਿਨ ਜੋ ਮਾਰਕੀਟ ਦਾ ਰੇਟ ਸੀ ਉਸ ਤੋਂ ਜ਼ਿਆਦਾ ਮੰਗ ਰਿਹਾ ਸੀ। ਅਸੀਂ ਫਿਰ ਇਹੀ ਸੋਚਿਆ
ਤੇ ਕੋ ਹੋਰ ਦੇਖ ਲਈ ਲੜਕਾ ਹੈ ਵੀ ਤੱਲਾ ਗਾਲਾ ਸੀ ਮੈਂ ਕਿਹਾ ਬੰਦਾ ਇਹਦੇ ਨਾਲ ਬਹਿਸ ਕਰਦਾ ਚੰਗਾ ਨਹੀਂ ਲੱਗਦਾ 1,00,000 ਰੁਪਇਆ ਜ਼ਿਆਦਾ ਮੰਗ ਰਿਹਾ ਸੀ ਮਾਰਕੀਟ ਤੋਂ ਵੈਸੇ ਗੱਡੀ ਬਹੁਤ ਅੱਛੀ ਸੀ ਸਾਡੀ ਰੇਂਜ ਵੀ ਇੰਨੀ ਹੈਗੀ ਆ ਕਿ ਇੱਦਾਂ ਦੀ ਗੱਡੀ ਮਿਲ ਜਾਵੇ ਇੱਕ ਦਫਾ ਅਤੇ ਬੰਦਾ ਸਾਲ ਬਾਅਦ ਜ਼ਰਾ ਅਪਗ੍ਰੇਡ ਕਰ ਲੈਂਦਾ ਉਹਨੂੰ ਅਤੇ ਬਾਕੀ ਕੋਈ ਨਹੀਂ ਜਿਹੜੀ ਕਿਸਮਤ 'ਚ ਚੀਜ਼ ਹੁੰਦੀ ਤੁਹਾਨੂੰ ਮਿਲਦੀ ਉਹੀ ਹੁੰਦੀ ਆ ਗੱਡੀ ਮੈਨੂੰ ਬਹੁਤ ਪਸੰਦ ਆਈ ਹੈ ਸ਼ਾਕ ਵਗੈਰਾ ਬਹੁਤ ਅੱਛੇ ਜ਼ਬਰਦਸਤ ਬੜੀ ਗੱਡੀ ਵਾਲਾ ਜ਼ਰਾ ਮਜ਼ਾ ਆ ਰਿਹਾ ਸੀ ਉਹਦੇ ਵਿੱਚ ਬੈਠ ਕੇ ਕੋਸ਼ਿਸ਼ ਤਾਂ ਪੂਰੀ ਕੀਤੀ ਆ ਲੇਕਿਨ ਦੇਖੋ ਹਜੇ ਫਾਈਨਲ ਜੀ ਉਹਦੀ ਆਵਾਜ਼ ਨਹੀਂ ਆਈ ਅਸੀਂ ਇਹਨੂੰ ਕਹਿ ਦਿੱਤਾ ਰੇਟ ਆਪਣੇ ਲੋਕ ਉਹਨੇ ਵੀ ਆਪਣਾ ਦੱਸ ਦਿੱਤਾ ਵਾ ਅਗਰ ਗੱਲ ਫਾਈਨਲ ਹੋਈ ਤਾਂ ਜ਼ਰੂਰ ਸਾਨੂੰ ਦੱਸੇਗਾ ਅਤੇ ਗੱਡੀ ਮੈਨੂੰ ਪਸੰਦ ਸੀ ਵੈਸੇ ਅਗਰ ਦੁਬਾਰਾ ਆਉਂਦੀ ਫਿਰ ਤੁਹਾਡੇ ਨਾਲ ਇਨਸ਼ਾਅੱਲਾ ਜ਼ਰੂਰ ਸ਼ੇਅਰ ਕਰਾਂਗੇ ਤੁਹਾਨੂੰ ਦੱਸਾਂਗੇ ਦੀ ਨੈਕਸਟ ਡੇ ਅੱਜ 25 ਦਸੰਬਰ ਆ ਕ੍ਰਿਸਮਿਸ ਵੀ ਆ ਅਤੇ ਇੱਕ ਦੋਸਤ ਹੈਗਾ ਕ੍ਰਿਸਚਨ ਮੇਰਾ ਉਹਨੇ ਸਾਡੀ ਦਾਵਤ ਕੀਤੀ ਆ ਖਾਣੇ ਤੋਂ ਇਨਕਾਰ ਨਹੀਂ ਕਰਨਾ ਚਾਹੀਦਾ ਕਿਸੇ ਦਾ ਦਿਲ ਨਹੀਂ ਦਿਖਾਉਣਾ ਚਾਹੀਦਾ ਮੇਰੇ ਨਾਲ ਅਕਸਰ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਣਾ ਉਹਦੇ ਵਾਸਤੇ ਤਿਆਰੀ ਕਰ ਰਹੇ ਹਾਂ ਕਾਫੀ ਠੰਡ ਆ ਬਾਹਰ ਇਹ ਲਾ ਕੇ ਇੱਕ ਹੋਰ ਸ਼ੈ ਪਾਉਣ ਲੱਗਾ ਤੁਹਾਡੀ ਵੀ ਮੁਲਾਕਾਤ ਕਰਾਉਣੀ ਜਾ ਕੇ ਉਹਨਾਂ ਨਾਲ ਅਕਸਰ ਚੀਜ਼ਾਂ ਮੈਂ ਸੇਮ ਲੈਂਦਾ ਵਾਂ ਅਗਰ ਜੁੱਤੀ ਪਸੰਦ ਆ ਜਾਵੇ ਤਾਂ ਮੈਂ ਇੱਕ ਦੀ ਬਜਾਏ 2 ਲੈ ਲੈਂਦਾ ਉਹਦੇ ਨਾਲ ਦੀਆਂ ਅਗਰ ਮੈਨੂੰ ਕੋਟ ਪਸੰਦ ਆ ਜਾਵੇ 1 ਦੀ ਬਜਾਏ 2 ਲੈ ਲੈਂਦਾ ਇਹ ਹੁੱਡ ਵਾਲਾ ਜ਼ਰਾ ਅੱਛਾ ਲੱਗ ਰਿਹਾ ਸਪਾਈਡਰਮੈਨ 'ਚ ਚਲੋ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਤੁਸੀਂ ਅਕਸਰ ਵੀਡੀਓ ਦੇ ਵਿੱਚ ਦੇਖਿਆ ਹੋਣਾ ਉਹਨਾਂ ਨੇ ਦਾਵਤ ਦਿੱਤੀ ਹੋਈ ਹੈ ਕੱਲ੍ਹ ਦੀ ਸਾਨੂੰ ਕਿ 25 ਦਸੰਬਰ ਸਾਡੀ ਈਦ ਵਾਲੇ ਦਿਨ ਤੁਸੀਂ ਆਉਣਾ ਖਾਣਾ ਛਾਣਾ ਸਾਡੇ ਕੋਲ ਖਾਣਾ ਸਾਡੇ ਦੀਨ ਦਾ ਵੀ ਹੁਕਮ ਆ ਕਿ ਜਿਹੜੇ ਗੈਰ ਮਜ਼ਹਬ ਸਾਡੇ ਕੰਟਰੀ ਮੁਲਕ ਦੇ ਵਿੱਚ ਰਹਿੰਦੇ ਆ ਉਹਨਾਂ ਦੀ ਹਿਫਾਜ਼ਤ ਸਾਡੇ 'ਤੇ ਫਰਜ਼ ਆ ਕਿ ਉਹਨਾਂ ਦੀ ਅਸੀਂ ਹਿਫਾਜ਼ਤ ਕਰੀਏ ਅਤੇ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੀ ਜਿਹੜੀ ਦਾਵਤ ਆ ਠੁਕਰਾਈ ਜਾਵੇ ਦਿਲ ਨਹੀਂ ਦਿਖਾਉਣਾ ਚਾਹੀਦਾ ਚਲੋ ਆ ਜਾਓ ਤੁਹਾਡੀ ਮੁਲਾਕਾਤ ਕਰਵਾਉਂਦੇ ਉਹਨਾਂ ਨਾਲ ਬਾਈ ਕੰਪਲੀਟਲੀ ਦਾਵਤ 'ਤੇ ਪਹੁੰਚ ਚੁੱਕੇ ਹਾਂ ਬਾਹਰ ਇੰਨੀ ਸਰਦੀ ਆ ਇੰਨੀ ਧੁੰਦ ਆ ਯਕੀਨ ਕਰੋ 25 ਦਸੰਬਰ ਦੀ ਸਰਦੀ ਤੁਹਾਨੂੰ ਪਤਾ ਹੀ ਆ ਲੇਕਿਨ ਇਸ ਦਾਵਤ ਨੂੰ ਨਹੀਂ ਸੀ ਠੁਕਰਾ ਸਕਦੇ ਸਾਡਾ ਮਸੀਹ ਭਰਾ ਸੀ ਇਹਨਾਂ ਦੀ ਦਾਵਤ ਨਹੀਂ ਸੀ ਠੁਕਰਾ ਸਕਦਾ ਮੈਂ ਅਤੇ ਇੰਨੀ ਠੰਡ ਦੇ ਵਿੱਚ ਅਗਰ ਕੋਈ ਹੋਰ ਮੈਨੂੰ ਦਾਵਤ ਦਾ ਕਹਿ ਦਿੰਦਾ ਯਕੀਨ ਕਰੋ ਮੈਂ ਨਹੀਂ ਸੀ ਆਉਣਾ ਲੇਕਿਨ ਇੱਥੇ ਆ ਕੇ ਇੱਕ ਚੈਲੰਜ ਵੀ ਹੋ ਰਿਹਾ ਵਾ ਕਿ ਇਹ ਮਿਰਚ ਜਿਹੜੀ ਆ ਨਾ ਇਹ ਮਿਰਚ ਜਿਹੜੀ ਆ ਇਹ ਮਰੋਜ਼ ਨੇ ਖਾਣੀ ਆ ਅਤੇ ਇਹਨੂੰ ਮੈਂ ਪੂਰੀ ਸਿਟੀ ਦੇ ਵਿੱਚ ਜਿਹੜਾ ਅੱਛਾ ਜੂਸ ਆ ਨਾ ਉਹ ਪਿਲਾਉਣਾ ਵਾ ਅਤੇ ਚੈਲੰਜ ਹੁਣ ਸਟਾਰਟ ਹੋਣ ਲੱਗਾ ਵਾ ਚੱਲ ਵੀ ਪਾਣੀ ਇਹ ਤੋਂ ਨਹੀਂ ਪੀਣਾ ਠੀਕ ਆ ਖਾਣ ਲੱਗਾ ਉਹ ਮੈਨੂੰ ਵੇਖ ਕੇ ਮਿਰਚਾਂ ਇਹ ਸ਼ਹੀਦ ਹੋ ਗਿਆ ਇਹਨੂੰ ਕੁਛ ਹੋ ਗਿਆ ਤੇ ਸਾਡਾ ਕੋਈ ਖਾਤਾ ਨਹੀਂ ਬਿਲਕੁਲ ਜ਼ਿੰਦਾ ਹੀ ਆ ਕਾਂਡੇ ਦੇ ਵੱਟ ਦਿੱਤੇ ਬਰਚ ਨੇ ਚੈੱਕ ਕਰ ਇਹਦੀਆਂ ਵੀ ਪਾਣੀ ਚੱਖਾਂ ਆ ਗਈਆਂ ਪਾਣੀ ਚੱਖਾਂ ਓਏ ਹੋਏ ਹੋਏ ਮਿਰਚ ਨੇ ਚੈੱਕ ਕਰੋ ਇਹਦਾ ਹਾਲ ਕੀ ਕੀਤਾ ਸਹੀ ਗੱਲ ਇਹ ਇੰਨੀ ਕੌੜੀ ਮਿਰਚ ਆ ਯਕੀਨ ਕਰੋ ਕਿ ਮੈਂ ਨਾ ਖੀਰਾ ਖਾ ਰਿਹਾ ਸੀ ਇੱਥੋਂ ਅਤੇ ਸਾਡੇ ਦਾਵਤ ਵਾਸਤੇ ਸਪੈਸ਼ਲ ਚਾਵਲ ਬਣਾਏ ਨੇ ਇਹਨਾਂ ਨੇ ਖੱਟਾ ਵੀ ਆ ਬੀਫ ਵੀ ਆ ਤਿਆਰ ਕਰਵਾਇਆ ਮੀਆਂ ਹੋਲਾ ਨਾ ਮਾਲ ਅਤੇ ਚਿਕਨ ਬੀਫ ਮੈਂ ਇੰਨਾ ਜ਼ਿਆਦਾ ਨਹੀਂ ਖਾਂਦਾ ਚਿਕਨ ਮੇਰੇ ਵਾਸਤੇ ਬਣਾਇਆ ਚਾਵਲ ਅਤੇ ਚਿਕਨ ਬੀਫ ਮੀਆਂ ਸਾਹਿਬ ਵਾਸਤੇ ਬਣਵਾਇਆ ਉਹਨਾਂ ਨੇ ਅਤੇ ਇਹਦੇ ਹਾਲ ਵੇਖੋ ਮਿਰਚ ਖਾਣ ਤੋਂ ਬਾਅਦ ਹੁਣ ਸਲਾਦ ਖਾ ਰਹੇ ਭਾਈ ਸਭ ਤੋਂ ਪਹਿਲੇ ਗਿੱਲ ਸਾਹਿਬ ਨੂੰ ਈਦ ਮੁਬਾਰਕ ਸਾਡੇ ਵੱਲੋਂ ਭਾਈ ਇਹ ਦਾਵਤ ਕਰਨ ਵਾਸਤੇ ਬੇਹੱਦ ਸ਼ੁਕਰੀਆ ਮਸ਼ਹੂਰ ਹਾਂ ਅਸੀਂ ਜਿੰਨੀ ਠੰਡ ਹੈਗੀ ਨਹੀਂ ਸੀ ਆਉਣਾ ਤੇਰੀ ਦਾਵਤ ਅਸੀਂ ਟਕਰਾ ਨਹੀਂ ਸੀ ਸਕਦੇ ਮੀਆਂ ਸਾਹਿਬ ਇੱਦਾਂ ਹੀ ਆ ਕਹਿੰਦਾ ਟਕਰਾਉਂਦਾ ਸੀ ਤੁਹਾਨੂੰ ਕਹਿੰਦਾ ਜੀ ਮਾਰ ਖਾਣਾ ਛਾਣਾ ਖਾ ਲਿਆ ਵਾ ਭਾਈ ਸ਼ੇਰ ਗਿੱਲ ਨੂੰ ਈਦ ਦੀ ਮੁਬਾਰਕਬਾਦ ਦੇ ਦਿੱਤੀ ਹੈ ਖਾਣਾ ਛਾਣਾ ਦਾ ਨਿਜ਼ਾਮ ਅੱਛਾ ਸੀ ਸ਼ੁਕਰੀਆ ਅਦਾ ਕਰ ਰਹੇ ਹਾਂ ਨਾਲੇ ਜਾ ਰਹੇ ਹਾਂ ਅੱਜ ਦੀ ਵੀਡੀਓ ਇੱਥੇ ਹੀ ਐਂਡ ਕਰ ਰਹੇ ਹਾਂ ਇਨਸ਼ਾਅੱਲਾ ਨੈਕਸਟ ਵੀਡੀਓ ਦੇ ਵਿੱਚ ਮੁਲਾਕਾਤ ਹੋਏਗੀ ਅੱਲਾ ਹਾਫਿਜ਼।